पति पत्नी का रिश्ता एक अहम रिश्ता मन्या जाता, जे रिश्ते च त्रेड़ आ जाए तो घर बार भी खत्म हो जाते हैं। गल असी नाभा ब्लाक के पिंड थूही की करांगे, जिथों कि हरविंदर सिंह वालों ब्याह करवाया गया, तो उसके घर के हालात भी थोड़ा असं दिखा रहे, बड़े नाजुक ने उसके घर के हालात ने, पर उसका समझौता लड़ाई झगड़ा जरूर चलता रहा मियाँ बीबी का दोनों का आपस के, पर कोई राजीनामा होने लिए कागज जरूर लियांदे गए, पर राजीनामा जरूर होया, पर तलाक ते साइन करा ले गए। अनपढ़ हरविंदर सिंह किन्ने पढ़े हुए? अनपढ़ हैं सर। अनपढ़ हो? हां जी। कदों तुहाडा ब्याह होया थी? क्यों 18 फरवरी च ब्याह होया थी सर, 2018 ਦੇ ਵਿੱਚ। ਫਿਰ ਹੁਣ ਕੀ ਹੋਇਆ ਸਰ ਜੀ? ਕਦੇ ਕੁੱਟੀ ਨਹੀਂ ਤੀ, ਮਾਰੀ ਨਹੀਂ ਤੀ ਮੈਨੇ, ਕਦੇ ਨੈਣਾ ਦੇਵੀ ਗਿਆ ਸੀ ਮੈਂ, ਮੇਰੇ ਡੈਡੀ 3000 ਰੁਪਇਆ ਲੈ ਕੇ ਗਈ ਆ, ਕਹਿੰਦੀ ਮੈਂ ਉੱਥੇ ਜਾ ਕੇ ਕਹਿੰਦੀ ਉਹ ਐਟਰਸੋਂ ਕਰੂਣੀ ਡੈਡੀ, ਮੈਂ ਦੇਤਾ ਉੱਥੇ ਦੇ ਮੇਲੋ ਦਾ ਹੀ ਆ, ਉੱਥੇ ਦੇ ਉਹ ਨਰਸ ਆ, ਇਹਨਾਂ ਰਿਸ਼ਤੇਦਾਰ ਨੇ ਮੰਮੀ ਰੋਪੇ ਘੋੜਿਆਂ ਤੋਂ, ਉਹਨਾਂ ਨੇ ਕਦੇ ਧੋਖਾ ਕਰਿਆ ਸਾਡੇ ਨਾਲ, ਮੇਰੀ ਮੰਮੀ ਵਾਗ ਹੀ ਮੌਕੇ ਤੇ ਕਿੰਨਾ ਕੁਝ ਬੋਲ ਕੇ ਜੀ ਬੋਲ ਕੇ ਇਹਨਾਂ ਮਿਲ ਕੇ ਕੰਮ ਕਰਿਆ ਸਾਰਾ। ਕੁਲਦੀਪ ਉਹਦਾ ਮਾਮਾ, ਅੱਛਾ ਕ੍ਰਿਸ਼ਨ ਦਾ ਮੁੰਡਾ, ਸੋਨੂੰ ਕਿਹੜਾ ਲੈ ਕੇ ਗਿਆ ਕਿ ਮੇਰਾ ਸਾਲਾ, ਅੱਛਾ ਮੇਲੋ ਦਾ ਹੀ ਆ, ਕਿਹੜੀ ਮਣੀ ਆ, ਮਣੀ ਉਹਨਾਂ ਨੇ ਮਿਲ ਕੇ ਕੰਮ ਕਰਿਆ। ਨਹੀਂ ਨਹੀਂ, ਜਿਹੜਾ ਥੋੜਾ ਤਲਾਕ ਦਾ ਰੌਲਾ ਪੈ ਰਿਹਾ, ਤਲਾਕ ਦਾ ਕੀ ਮਾਮਲਾ? ਤਲਾਕ ਹੋ ਜਾਣੀ ਸੀ ਸਰ, ਇਹ ਧੱਕੇ ਨਾਲ ਅੰਗੂਠੇ ਲਵਾਏ ਨੇ ਛੱਤੋਂ, ਸਾਨੂੰ ਕਹਿੰਦੇ ਸੀ ਕੁੜੀ ਤੋਰਾਂਗੇ ਪੱਕਾ ਕੰਮ ਕਰਕੇ, ਇੰਦਰਜੀਤ ਨੇ ਕੰਮ ਕਰਿਆ ਸਾਰਾ, ਇਹ SI ਨੇ ਜੀ, SI ਨੇ, ਹੁਣ ਡਿਪਟੀ ਲੀਡਰ ਹੈ ਸਰ ਉਹ। ਅੱਛਾ, ਉੱਥੇ ਵੀ ਮੈਂ ਗਿਆ ਸੀ ਡਿਪਟੀ ਲੀਡਰ ਦੇਵੇ, ਉਹਨੇ ਕਿਹਾ ਜੀ ਡਿਪਟੀ ਨੇ ਕਹਿੰਦਾ ਪਰਚੇ ਦੇ, ਕਤਲ ਗਏ ਸੀ ਵੀ ਭਾ ਆ ਵੀ ਪਰਚਾ ਦੇ, ਵਿਆਹ ਕਿਵੇਂ ਕਰਾਇਆ, ਉੱਥੇ ਵੀ ਲਿਖਿਆ ਚੋਰੀਆਂ ਠਗਣੀਆਂ, ਠੀਕ ਹੈ ਸਰ। ਇੰਦਰਜੀਤ ਨੇ ਕਰਿਆ ਫੋਨ ਥਾਣੇ 'ਚ, ਮੈਨੂੰ ਕਹਿੰਦਾ SSP 'ਤੇ ਜਾ ਪਟਿਆਲੇ, ਉਹਦੇ ਵਿੱਚ ਵੀ ਕੁਛ ਲਿਖਿਆ ਹੋਇਆ ਚੋਰੀਆਂ ਠੱਗਣੀਆਂ, ਮੈਂ SSP 'ਤੇ ਪੇਸ਼ ਹੋਇਆ ਸਰ, ਉਹਨੇ ਸਦਰ ਥਾਣੇ 'ਚ ਕਰਤਾ ਕੇਸ ਮੇਰਾ ਲਾਤਾ, ਇੱਥੇ ਦਾ ਉਹ SI ਚਮੋਹਰ ਸਿੰਘ, ਉਹਨੇ ਜਾ ਕੇ ਭਾਰਸੂ ਕੇਸ ਭੇਜਤਾ, ਮੈਂ ਭਾਰਸੂ ਜਾਇਆ ਕਰਨਾ, ਕਦੇ ਨਾਭੇ ਕਦੇ ਨਾਭੇ ਕਦੇ ਭਾਰਸੂ, ਇੱਕ ਕਰਕੇ ਮੈਨੂੰ ਘੁਮਾਈ ਜਾਂਦੇ ਨੇ ਇਹ। ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ? ਪੁਲਿਸ ਨੇ ਕਾਰਵਾਈ ਹੁਣ ਤੱਕ ਨਹੀਂ ਕਰੀ ਸਰ, ਬਿਆਨ ਵੀ ਲੈ ਕੇ ਗਿਆ ਘਰੋਂ ਆ ਕੇ ਮੇਰੇ ਲਵੋਂ, ਲੋਕਡਾਊਨ ਲੱਗੇ ਕਹਿੰਦਾ ਚੁਸਤ ਚਲਾਕ, ਐਂ ਬਿਆਨ ਲੈ ਕੇ ਸਾਰਾ ਕੁਝ ਫਾਈਲ ਦੇਖ ਕੇ ਮੇਰੇ ਕੇਸ ਦੀ, ਫਿਰ ਲੈ ਗਿਆ ਕਹਿੰਦਾ ਲੋਕਡਾਊਨ ਤੋਂ ਬਾਅਦ ਆਈ। ਤੇਰੀ ਕੀ ਮੰਗ ਆ? ਉਹ ਸਾਨੂੰ ਸੁਣਨ ਚਾਹ ਰਿਹਾ ਵੀ ਉਹ ਤੇਰੀ ਜਿਹੜੀ ਪਤਨੀ ਤੇ ਉਹਨੇ ਵਿਆਹ ਵੀ ਕਰਾ ਲਿਆ, ਉਹਦੇ ਲਈ ਬੱਚਾ ਵੀ ਆ? ਨਹੀਂ, ਪਰਚੇ ਦਰਦ ਹੋਣ ਜਾਂਦੇ ਸਰ ਸਾਨੂੰ ਤਾਂ, ਵਿਆਹ ਤਾਂ ਕਰਾ ਲਿਆ ਉਹਨੇ, ਪਰਚੇ ਤਾਂ ਹੋਣ ਜਾਂਦੇ ਸਰ, ਮੈਂ ਤਲਾਕ ਨਹੀਂ ਕਦੋਂ ਹੋਇਆ, ਤਲਾਕ ਦਿੰਦੀ ਮੈਨੂੰ ਇੱਕ ਪਾਸਾ ਕਰਕੇ ਜਾਂਦੀ ਮੈਨੂੰ, ਕਿੱਥੇ ਮਰਜ਼ੀ ਵਿਆਹ ਕਰਦੀ, ਮੈਂ ਜਵਾਕ ਨੂੰ ਜੰਮ ਕੇ ਦੇ ਦਿੰਦੀ ਜਨਮ ਦਾ ਵਗ ਬਰਾਬਰ, ਕਿੱਥੇ ਮਰਜ਼ੀ ਧੱਕੇ ਖਾਂਦੀ ਮੈਨੂੰ ਕੋਈ ਚੱਕਰ ਨਹੀਂ ਦਿੱਤੀ। 181 ਨੰਬਰ ਦੀ ਫਾਇਲ ਆ ਮੇਰੀ, ਭਵਿੰਦਰ ਸਿੰਘ ਲਵੇ ਘਰਾਚੋਂ, ਉੱਥੇ ਘਰਾਚੋਂ ਵਾਲੇ SI ਆ ਕਿਹੜਾ, ਭਾਰਸੂ ਥਾਣੇ 'ਚ ਉਹਦੇ ਲਈ ਫਾਇਲ ਪਿਆ, ਸਾਰਾ ਸਬੂਤ ਉੱਥੇ ਵੀ ਪਿਆ ਮੇਰਾ, ਉਹ ਕਹਿੰਦਾ ਭਾਰਸੂ ਇੱਥੋਂ, ਕਹਿੰਦਾ ਬਾਕੀ ਕਰਾ ਜੀ, ਕਹਿੰਦਾ ਨਾਭੇ ਜਾ, ਨਾਭੇ ਮੈਂ ਆ ਗਿਆ ਸਰ। ਤੁਹਾਡੀ ਜਿਹੜੀ ਮਿਸਿਸ ਸੀ ਉਹ ਪ੍ਰੈਗਨੈਂਟ ਹੋ ਗਈ ਸੀ? ਹਾਂ ਸਰ, ਹੋਈ ਹੋਈ ਸੀ। ਕਿੰਨੇ ਮਹੀਨੇ ਦੀ? 3 ਮਹੀਨੇ ਦੀ ਸੀ ਸਰ। ਉਹ 3 ਮਹੀਨਿਆਂ ਦੀ ਪ੍ਰੈਗਨੈਂਟ ਸੀ? ਹਾਂ ਸਰ। ਫਿਰ ਉਹ ਸਫਾਈ ਕਿਹਨੇ ਕੀਤੀ? ਇਹ ਮੇਲੋ ਦਾ ਹੀ ਆ ਸਰ, ਉਹਨਾਂ ਨੇ ਮਿਲ ਕੇ ਕਰਾਇਆ ਕੰਮ, ਘਰੇ ਜਾ ਕੇ ਕਰਾਈ ਆਉਂ ਵੀ, ਹਸਪਤਾਲ 'ਚ ਮਿਲ ਕੇ ਸਾਨੂੰ ਕਹਿੰਦੇ ਪਟਿਆਲੇ ਦਾਖਲ ਕਰਨੀ, ਉੱਥੇ ਜਾ, ਅਸੀਂ ਦੋਏ ਬਾਪ ਰਾਤ ਨੂੰ ਹਸਪਤਾਲ ਗਏ ਪਟਿਆਲੇ। ਤੈਨੂੰ ਪਤਾ ਲੱਗਿਆ ਵੀ ਉਹਨੇ ਵਿਆਹ ਕਿੱਥੇ ਕਰਾਇਆ? ਹਾਂ ਜੀ ਪਤਾ, ਮੈਨੂੰ ਸਲਾਹ ਕਿਹੜੀ ਤੋਰੀ ਆ ਜੀ, ਮੁੰਡਿਆਂ ਨੂੰ ਕਾਲੂਆ, ਬਾਪ ਦਾ ਨੂੰ ਬਾਂਤਰ, ਮਾਂ ਦਾ ਨੂੰ ਰਾਣੀ ਆ। ਹਾਂ ਹਾਂ, ਉੱਥੇ ਮੈਂ ਜਾ ਕੇ ਸਰ, ਉੱਥੇ ਮੈਂ ਆਪਦਾ ਕੇਸ ਦੀ ਫਾਈਲ ਲੈ ਕੇ ਗਿਆ, ਮੈਂ ਕਰਮਜੀਤ ਸਮੰਤ ਲਵੇ ਗਿਆ ਸੀ, ਉਹ ਕਹਿੰਦਾ ਹਾਂ, ਮੈਂ ਗਿਆ ਸੀ ਸਰ, ਕਹਿੰਦਾ ਘਰ ਉਹਨਾਂ ਦਾ ਘਰ ਬਾਰ ਮੈਂ ਸਾਰਾ ਕੁਝ ਦੇਖ ਕੇ ਆਇਆ ਸਰ, ਮੈਨੂੰ ਸਾਰਾ ਪਤਾ ਉਹਨਾਂ ਦਾ, ਫਿਰ ਫੋਨ ਤੇ ਗਾਣਾ ਵੀ ਕੱਢਦੇ ਨੇ ਉਹ। ਹਾਂ ਤਾਂ ਕਹਿੰਦੇ ਮੈਂ ਥਾਣੇ 'ਚ ਗਿਆ ਰਿਪੋਰਟ ਦੇਣ ਪਰ ਅਰਜੀ, ਉਹ ਕਹਿੰਦਾ ਜਾ ਪਾ ਕਹਿੰਦਾ ਲੋਕਡਾਊਨ ਬਾਹਰ ਲਿਖਣ, ਕਹਿੰਦਾ ਅਸੀਂ ਕੁਛ ਨਹੀਂ ਕਰ ਸਕਦੇ। ਹਾਂ ਸਰ, ਮਤਲਬ ਹਜੇ ਵੀ ਨੰਬਰ ਪਿਆ ਸਰ ਲਿਖਿਆ ਡੈਰੀ ਦੇ ਉੱਪਰ, ਘਰ ਵਾਲੇ ਦਾ ਨੰਬਰ ਹੈਗਾ? ਹਾਂ ਸਰ ਹੈਗਾ, ਮਤਲਬ ਨੰਬਰ ਉਹਨਾਂ ਦਾ, ਸੁੱਚ ਬੰਦ ਆ ਰਿਹਾ ਫੋਨ ਉਹਨਾਂ ਦਾ, ਸੁੱਚ ਬੰਦ ਕਰਤਾ। ਹਾਂ ਸਰ, ਕੀ ਅੱਗੇ ਤੁਹਾਡਾ ਪ੍ਰੋਸੈਸ ਕੀ ਆ? ਤੁਸੀਂ ਕੇਸਾਂ ਦੇ ਵਿੱਚ ਜਾਓਗੇ, ਉਹਨੇ ਵਿਆਹ ਤਾਂ ਕਰਾ ਲਿਆ, ਹੁਣ ਵਿਆਹ ਤਾਂ ਤੇਰੇ ਨਾਲ ਕਰਾਉਣਾ ਨਹੀਂ ਉਹਨੇ? ਸਰ ਜੀ ਫਿਰ ਵੀ ਮੈਂ ਲੈ ਕੇ ਉਹਨੂੰ ਤਿਆਰ ਹਾਂ, ਹੋਰ ਦੱਸੋ। ਹਾਂ ਤਿਆਰ ਆ ਜੀ ਲੈ ਕੇ ਉਹਨੂੰ, ਕਰੋ ਕੇਸ ਮੈਂ ਜਿੱਤੇ ਸਰ, ਮੈਂ ਲੈ ਕੇ ਆ ਸਕਦਾ। ਉਹ ਤਾਂ ਕਹਿੰਦੀ ਮੈਂ ਜਾਣਾ ਨਹੀਂ ਤੇਰੇ ਨਾ, ਫਿਰ ਵੀ ਮੈਂ ਲੈ ਕੇ ਆ ਸਕਦਾ, ਜਿੱਤੇ ਨਹੀਂ ਆਉਂਦੀ ਫਿਰ ਪਰਚੇ ਦੇਣਾ ਸਰ, ਕਤਲ ਦਾ ਕੇਸ ਆ, ਕਤਲ ਦਾ ਕੇਸ ਦਾ ਪਰਚੇ ਤਾਂ ਦੇਣਾ। ਕਤਲ ਦਾ ਕਾਹਦਾ ਜੀ ਕੇਸ? ਇਹ ਜਵਾਕ ਦਾ ਜੀ ਸਰ। ਅੱਛਾ, ਬੱਚੇ ਦਾ? ਹਾਂ ਬੱਚੇ ਦਾ। ਆਪਣੇ ਤੇਲੇ ਕਿੰਨਾ ਟਾਈਮ ਰਹਿ ਕੇ ਗਈ? ਮਤਲਬ 7 ਮਹੀਨੇ ਰਹੀ ਹੈ ਸਰ, ਚੱਲਦਾ ਰਿਹਾ, ਮੈਂ ਬਜਾਂਦਾ ਨਹੀਂ ਸੀ ਫਿਰ, ਕਿਉਂਕਿ ਮੈਂ ਕਿਸੇ ਪਤਾ ਤੁਹਾਨੂੰ ਜਾਣ ਦਾ ਕੋਈ ਫਾਇਦਾ ਤਾਂ ਹੈ ਨਹੀਂ ਸੀ, ਕਿਹੜਾ ਕੁਛ ਹੁੰਦੀ ਕੋਰਟ 'ਚ ਹੋਣਾ ਸੀ, ਇੱਕ ਵਾਰ ਕੋਰਟ 'ਚ ਆਈਏ ਸਾਈਨ ਕਰਕੇ ਗਿਆ, ਮੁੜ ਕੇ ਨਹੀਂ ਆਏਗੇ, ਮੁੜ ਕੇ ਭੱਜੀ ਜਾਂਦੇ ਤੇ ਕੋਰਟ 'ਚ, ਕਰੋ ਉਹਨਾਂ ਪਤਾ ਲੱਗਿਆ ਕਤਲ ਦਾ ਕੇਸ ਸਾਡੇ ਗੱਲ ਪੂਰੇ, ਫਿਰ ਕੋਈ ਨਹੀਂ ਹੁੰਦਾ ਜੀ। ਤਲਾਕ ਨਹੀਂ ਹੋਇਆ? ਤਲਾਕ ਨਹੀਂ ਹੋਇਆ ਸਰ ਸਾਡਾ, ਤਲਾਕ ਨਹੀਂ, ਉਹ ਵੀ ਕੇਸ ਮੈਂ ਜਿੱਤ ਗਿਆ ਸਰ, ਇੱਕ ਕੇਸ ਹੋਰ ਮੇਰਾ ਚੱਲਦਾ ਹਜੇ ਉਰੇ ਨਾਭੇ ਆਪਣੇ ਕੋਰਟ 'ਚ, ਜੈਨ ਵਕੀਲਾ ਮੇਰਾ, ਉਹਦੇ ਵੀ ਕੇਸ ਪਾਤਾ ਮੈਂ, ਜਿਹਦੀ ਨਾਲ ਨਾਲ ਫਾਈਲਾਂ ਪਾਈ ਜਾਂਦਾ ਜੀ ਕੋਰਟ 'ਚ। ਅੱਜ ਵੀ ਲਿਆਉਣ ਨੂੰ ਤਿਆਰ ਹੋ, ਆਉਣ ਨੂੰ ਤਿਆਰ ਨੇ, ਤੁਹਾਨੂੰ ਲਿਆਉਣ ਨੂੰ ਤਿਆਰ? ਹਾਂ ਸਰ, ਕਿਹੜਾ ਕੁਛ ਹੋਣਾ ਸਰ, ਫਿਰ ਕੋਰਟ 'ਚ ਹੋਣਾ, ਫਿਰ ਕੋਰਟ 'ਚ ਉਨੀ ਥਾਣੇ ਵਾਲੇ ਕਾਰਵਾਈ ਨਹੀਂ ਕਰਦੇ, ਫਿਰ ਝੜਾਵਾ ਚੜ੍ਹੇ ਹੋਏ ਨਾ, ਤਾਂ ਹੀ ਨਹੀਂ ਕਾਰਵਾਈ ਹੋਣੀ ਸਾਡੀ। ਤੁਸੀਂ ਦਿੱਤਾ ਪੈਸਾ? ਅਸੀਂ ਨਹੀਂ ਦਿੱਤਾ ਸਰ, ਇੱਕ ਵਾਰ ਇੱਥੇ ਪੈਸੇ ਮੁੜ ਕੇ ਆਪਾਂ ਪੈਸੇ ਦੇਣ ਦਾ ਲੋੜ ਨਹੀਂ ਦਿੱਤਾ ਫਿਰ ਆਪਾਂ, ਕੋਈ ਕਾਰਵਾਈ ਨਹੀਂ, ਮੈਂ ਪੈਸੇ ਦੇ ਕੇ ਕੀ ਕਰੂੰ ਫਿਰ? ਹਾਂ ਕਿੰਨੇ ਦਿਨ ਉਨੀ ਮੰਗਦਾ ਸੀ ਮੈਂ, 16 ਕਦੂ ਨਾ, 16 17 ਕਦੂ ਦੇ ਕੇ ਆਉਂਦਾ ਸੀ ਮੈਂ ਥਾਣੇ 'ਚ, ਮੈਂ ਚੱਕ ਮਾਮੂ ਮੰਗੇ ਪੈਸੇ ਤੋਂ, ਪਰ 1600 ਦੇ ਕੇ ਆਉਂਦੇ ਕਿ 16000? 16 ਕਦੂ ਕਹਿੰਦੇ ਨੇ ਕੋ ਸਰ, 16000 ਰੁਪਇਆ ਕਰਾਉਂਦਾ ਸੀ ਫਿਰ ਉਹਨੂੰ, ਮੈਂ ਚੱਕ 16000 ਰੁਪਇਆ ਮੈਂ, ਕਹਿੰਦੇ ਤਲਾਕ ਦੇ ਅੰਗੂਠੇ ਨੇ ਕੱਚੇ ਦੇ, ਫਿਰ ਮੈਂ ਜਿਹਦੀ ਕੇਸ ਪਾਤਾ ਸਰ। ਬਿਲਕੁਲ, ਬੜਾ ਹੀ
ਕਿਤੇ ਨਾ ਕਿਤੇ ਕਾਨੂੰਨ ਦੀ ਜਿਹੜੀ ਬਿਲਕੁਲ ਲੰਘਣਾ ਜਿਹੜੀ ਇਹਦੀ ਪਤਨੀ ਵੱਲੋਂ ਕੀਤੀ ਗਈ ਆ। ਪਰ ਤਲਾਕ ਕੋਰਟਾਂ ਦੇ ਵਿੱਚ ਹੁੰਦਾ, ਪੰਚਾਇਤਾਂ ਦਾ ਤਲਾਕ ਆ ਜਿਹੜਾ ਪੰਚਾਇਤੀ ਨਾਮੇ ਦੇ ਵਿੱਚ ਨਹੀਂ ਮੰਨਿਆ ਜਾਂਦਾ। ਬਲਾਕ ਸਮਿਤੀ ਮੈਂਬਰ ਵੀ ਨੇ, ਗੁਰਮੀਤ ਸਿੰਘ ਨੇ ਇੱਥੋਂ ਦੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਕੀ ਮਾਮਲਾ ਤੁਹਾਡੇ ਪਿੰਡ ਦਾ ਮਾਮਲਾ ਜਿਹੜਾ ਹਰਵਿੰਦਰ ਸਿੰਘ ਦੇ ਨਾਲ ਐਡੀ ਅਣਘੋਲੀ ਵਾਪਰੀ ਹੈ ਜਿਹੜੀ? ਇਹ ਹਰਵਿੰਦਰ ਸਿੰਘ ਦਾ ਜਿਹੜਾ ਮਾਮਲਾ ਜੀ, ਮੇਰੇ ਲਵੇ ਤਾਂ ਹੁਣ ਇਹ ਚਾਰ ਪੰਜ ਮਹੀਨਿਆਂ ਤੋਂ ਮੇਰੇ ਲਵੇ ਆਇਆ ਵਿਚਾਰਾ। ਇਹ ਪਹਿਲਾਂ ਇਹ ਘੁੰਮਦੇ ਫਰੀ ਗਏ ਸਾਰੇ ਕਿਤੇ, ਕੁਛ ਨਹੀਂ ਬਣਿਆ। ਫਿਰ ਮੈਨੂੰ ਡਿਪਟੀ ਸਾਹਿਬ ਨੇ ਲੈ ਕੇ ਗਿਆ ਸਿੰਧ ਸਾਹਿਬ ਲਵੇ। ਸਿੰਧ ਸਾਹਿਬ ਕਹਿੰਦੇ ਐਸ ਐੱਚ ਨੂੰ ਕਰਿਆ, ਰੰਧਾਵਾ ਨੂੰ ਐਸ ਐੱਚ ਨੂੰ ਫੋਨ ਵੀ ਇਹਦੇ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਪਰਚਾ ਦਰਜ ਕਰ, ਗਰੀਬ ਬੰਦੇ ਨਾਲ ਧੱਕਾ ਹੋਇਆ ਇਹਦੇ ਨਾਲ। ਉਦੋਂ ਬਾਅਦ ਲੋਕਡਾਊਨ ਲੱਗ ਗਈ, ਲੋਕਡਾਊਨ ਕਰਕੇ ਰੰਧਾਵਾ ਸਾਹਿਬ ਦੀ ਬਦਲੀ ਹੋ ਗਈ, ਸਿੰਧ ਸਾਹਿਬ ਦੀ ਬਦਲੀ ਹੋ ਗਈ। ਦੁਬਾਰਾ ਅਸੀਂ ਇਹਨਾਂ ਨੂੰ ਫਿਰ ਮਿਲੇ, ਜਿਹੜੇ ਡਿਪਟੀ ਸਾਹਿਬ ਨੇ ਨਵੇਂ ਆਏ ਨੇ, ਸਿੱਬਰ ਜੀ ਨੇ ਵੀ ਦੁਬਾਰੇ ਫੋਨ ਕਰਿਆ ਉਹਨੂੰ, ਹੁਣ ਐਸ ਐੱਚ ਓ ਸਾਹਿਬ ਨੂੰ ਵੀ ਪਰਚਾ ਦਰਜ ਕਰ, ਉਹਨੂੰ ਬੁਲਾ ਉਹਨਾਂ ਨੂੰ, ਇਹ ਵਿਚਾਰਾ ਗਰੀਬ ਬੰਦਾ ਇਹਦੇ ਨਾਲ ਧੋਖਾ ਹੋਇਆ। ਉਸ ਤੋਂ ਬਾਅਦ ਇਹਨੇ ਜਾਣ ਦੀ ਕੋਸ਼ਿਸ਼ ਕਰੀ, ਉਹਦੇ ਐਤਵਾਰ ਸੀਗਾ, ਐਤਵਾਰ ਕਰਕੇ ਡਾਊਨ। ਕੀ ਮੰਗ ਕਰਦੇ ਹੋ? ਬਿਲਕੁਲ ਇਹਨਾਂ ਧੱਕਾ ਹੋਇਆ, ਤਲਾਕ ਹੋਇਆ ਜਾਂ ਨਹੀਂ ਹੋਇਆ, ਉਹਨੇ ਆਪਦੀ ਮੈਰਿਜ ਕਰਵਾ ਲਈ ਆ? ਬਿਲਕੁਲ ਧੱਕਾ ਹੋਇਆ ਜੀ ਇਹਦੇ ਨਾਲ, ਵਿਚਾਰੇ ਨਾਲ ਕੋਈ ਤਲਾਕ ਨਹੀਂ ਹੋਇਆ। ਜਿਹੜੇ ਗਵਾਹ ਨੇ ਉਹਨਾਂ ਦੀ ਵੀ ਅਸੀਂ, ਉਹਨਾਂ ਤੋਂ ਪੁੱਛਿਆ ਮੈਂ, ਸਾਬਕਾ ਸਰਪੰਚ ਬਲਵਿੰਦਰ ਸਿੰਘ ਬਬਲੂ ਤੁਹਾਡੇ ਥੂਆ ਪੱਤੀ ਦਾ, ਉਹਨੇ ਵੀ ਦੱਸਿਆ ਵੀ ਮੈਂ ਤਾਂ ਰੂਟੀਨ 'ਚ ਕੰਮ ਗਿਆ ਹੋਇਆ ਸੀ ਕਿਤੇ ਆਪਦੇ, ਮੈਂ ਸਾਈਨ ਕਰਤੇ, ਮੈਨੂੰ ਕੋਈ ਪਤਾ ਨਹੀਂ ਵੀ ਕਾਹਦੇ ਸਾਈਨ ਨੇ, ਮੈਨੂੰ ਤਾਂ ਇਹਦੇ ਰਾਜੀਨਾਮੇ ਦੇ ਸਾਈਨ ਨੇ। ਇੱਕ ਸਾਡੇ ਉਰੇ ਪ੍ਰਧਾਨ ਆ ਜਿਹੜੀ ਹਰਪ੍ਰੀਤ ਕੌਰ, ਉਹਨੇ ਵੀ ਦੱਸਿਆ ਵੀ ਅਸੀਂ ਘਰ ਵਸਾਉਣ ਵਾਸਤੇ ਸਾਈਨ ਕਰੇ, ਸਾਨੂੰ ਕਿਹੜਾ ਪਤਾ ਸੀ ਵੀ ਦੂਜੇ ਲੋਟ ਲਿਖੇ ਇਹਨਾਂ ਨੇ। ਇਹ ਹੋਇਆ ਸਰ। ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗ ਰਿਹਾ ਜਿਹੜੇ ਸਾਈਨ ਤੁਸੀਂ ਕਹਿ ਰਹੇ ਹੋ ਤਲਾਕ ਦੇ ਸਾਈਨ ਭੁਲੇਖੇ ਨਾਲ ਰਾਜੀਨਾਮੇ ਦੇ ਸਾਈਨ ਕਰਿਆ, ਉਹ ਤਲਾਕ ਦੇ ਸਾਈਨ 'ਤੇ? ਨਹੀਂ, ਉਹਨਾਂ ਨੇ ਇਹੀ ਕਰਿਆ ਹੋਊ ਸਮਝੌਤਾ ਲਿਖ ਕੇ, ਮੈਂ ਤਾਂ ਦੇਖਿਆ ਨਹੀਂ, ਮੈਂ ਤਾਂ ਹੈ ਨਹੀਂ ਸੀਗਾ ਉੱਥੇ। ਦੇਖੋ ਜੀ, ਇਹ ਚਲਿਆ ਗਿਆ ਤੀ ਨੈਣਾ ਦੇਵੀ, ਮੈਂ ਤੀ ਘਰੇ, ਇਹਦੀ ਬੀਬੀ ਤੀ ਘਰੇ, ਇਹਦੇ ਇਹਨੇ ਕਰਿਆ ਆਪਦੇ ਸਾਲੇ ਨੂੰ ਫੋਨ, ਘਰ ਵਾਲੀ ਨੇ ਕਿਹਾ ਹੋਣਾ ਵੀ ਮੈਂ ਜਿੰਨੇ ਦਿਨ ਤੂੰ ਨਹੀਂ ਆਉਂਦਾ ਵੀ ਮੈਂ 4 ਦਿਨ ਲਾ ਆਉਂਦੀ, ਬਸ ਐਂ ਕਹਿ ਕੇ ਚਲੀ ਗਈ ਆ। ਮੁੜ ਕੇ ਉੱਥੇ ਜਾ ਕੇ ਬੱਚਾ ਦਾ ਮੁੰਡਾ ਬੇਟਾ ਬਹੁਤ ਔਖਾ ਵਿਆਹ ਹੋਣਾ। ਹਾਂਜੀ ਹਾਂ, ਬਹੁਤ ਔਖਾ ਵਿਆਹ ਹੈਗਾ, 1.5-2 ਲੱਖ ਰੁਪਇਆ ਲੱਗਿਆ ਹੈਗਾ ਵਿਆਹ 'ਤੇ, ਉਹ ਵੀ ਪੱਟੀ ਵੇਸ ਹੋ ਗਈ। ਹਾਂਜੀ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਮੈਂ ਵੀ ਉਹ ਚੰਡੀ ਮੰਦਰ ਰਹਿੰਦਾ ਸੀ, 10,500 ਰੁਪਇਆ ਮਹੀਨੇ ਦਾ ਲੈਂਦਾ ਸੀ, ਆਉਣਾ ਜਾਣਾ ਮੈਨੂੰ ਅਟਿੱਕਤ ਹੋ ਗਿਆ। ਬਹੁਤ ਵੱਡਾ ਧੋਖਾ, ਇਹ ਤੋਂ ਉੱਪਰ ਹੋਰ ਕਿੰਨਾ ਕੁ ਧੋਖਾ ਹੋਊਗਾ? ਵਿਆਹ ਤਾਂ ਬਹੁਤ ਚਾਅ ਨਾਲ ਕਰਿਆ ਸੀ, ਇਹ ਨਹੀਂ ਵੀ ਕੋਈ ਕਿਸੇ ਗੱਲ ਦੀ, ਧੋਖੇ ਨਾਲ ਚਲੀ ਗਈ। ਪੁਲਿਸ ਥਾਣਿਆਂ ਨੇ ਤਾਂ ਸੁਣੀਓ ਨਹੀਂ ਸਾਡੀ, ਉਰੇ ਗਏ ਫਿਰ ਭਾਰਤੋਂ ਵਾਲੇ ਨੇ ਵੀ ਨਹੀਂ ਕੋਈ ਆਈ ਗਈ ਦਈ ਹੈਗੀ, ਫਿਰ ਕਦੇ ਪਟਿਆਲੇ ਕਦੇ ਕਿਤੇ ਐਂ ਵਿਆਹ ਕਰਾ ਗਈ। ਹਾਂਜੀ, ਇਹ ਧੋਖੇਬਾਜ਼ੀ ਨਾਲ ਵਿਆਹ ਹੋਇਆ। ਜੋ ਪਿੰਡ ਸਕਰਾਲੀ ਬਿਆ ਹੋਇਆ ਸੀਗਾ, ਜਿਸ ਦੀ ਬੁਲਾਇਆ ਗਿਆ ਸੀ, ਜਿਸ ਨੇ ਕਿਹਾ ਮੈਂ ਥਾਣਾ ਸਦਰ ਨਾਭੇ ਤੋਂ ਕਾਰਵਾਈ ਕਰਾਉਣਾ ਚਾਹੁੰਦਾ, ਜਿਸ ਨੂੰ ਸਦਰ ਨਾਭੇ ਦਰਖਾਸਤ ਭੇਜ ਦਿੱਤੀ ਗਈ ਸੀ, ਜੋ ਦੁਬਾਰਾ ਦਰਖਾਸਤ ਸਦਰ ਨਾਭੇ ਤੋਂ ਸਾਨੂੰ ਮਸੂਲ ਹੋਈ ਹੈ, ਜਿਹਦੀ ਪੜਤਾਲ ਚੱਲ ਰਹੀ ਹੈ, ਜੋ ਬਣਦੀ ਕਾਰਵਾਈ ਅਮਲ ਲੈਂਦੀ ਜਾਊਗੀ। ਬਿਲਕੁਲ, ਬੜੇ ਦੁੱਖ ਦੀ ਗੱਲ ਆ, ਜਿੱਥੋਂ ਕਿ ਬਿਨਾਂ ਤਲਾਕ ਦਿੱਤੇ ਹੀ ਇਸ ਦੀ ਪਤਨੀ ਵੱਲੋਂ ਵਿਆਹ ਜਿਹੜਾ ਉਹ ਫਤਿਹਗੜ੍ਹ ਜ਼ਿਲ੍ਹੇ ਦੇ ਪਿੰਡ ਸੁਹਾਗੜੀ ਦੇ ਵਿੱਚ ਕਰਵਾਇਆ ਗਿਆ। ਅੱਜ ਵੀ ਇਹਨਾਂ ਦੀ ਮੰਗ ਆ ਕਿ ਅਸੀਂ ਅੱਜ ਵੀ ਉਸਨੂੰ ਲਿਆਉਣ ਨੂੰ ਤਿਆਰ ਹਾਂ, ਪੁਲਿਸ ਵੱਲੋਂ ਜੇ ਪੁਲਿਸ ਸੁਣਵਾਈ ਕਰ ਲੈਂਦੀ ਤਾਂ ਅੱਜ ਸਾਡਾ ਘਰ 'ਤੇ ਜਿਹੜਾ ਇਹ ਬੱਸ ਜਾਣਾ ਸੀ। ਡੇਲੀ ਪੋਸਟ ਪੰਜਾਬੀ ਲਈ ਨਾਭਾ ਤੋਂ ਹਰਮੀਤ ਸਿੰਘ।